जी सलाम वालेकुम। हाल दी कड़ी प्रोग्राम है जी हासलपुर तक जान दा भाई अजीम लाई साहब को, बाकी गल्ला अगे जाके। अज का कोई स्पेशल शेड्यूल भी नहीं है, बल्कि मैं सही पूछो तो कोई मूँह हाथ भी कोई धोता है, बस बैठे बैठे सुस्ती बड़ी पई थी। चौरी नाल मैं गल्लां बातें फोन पर होंगे सी, मैं यार चक्कर लाना लाना चौरी, कहना जी लाना तो हूँ ही ला। मैं यार चौरी सुस्ती बड़ी पई, दिल नहीं करता, कहना नहीं आ जा निकलिया भाई। फिर अभी औखा सौखा जहा होकर निकलिया हाँ, तो दरिया सतलुज बहुत पानी है भाई जी, बहुत पानी है, बड़ी हाइट ते चल रहा पानी, ठीक ठाक हाइट ते चल रहा है। इधर चेक करो सारे दरे चुके हुए ने, तो फुल खोले हुए ने। ये असल में सीन यह होया सी, इन्होंने जो दरे है इन्होंने कर दिते सी इलेक्ट्रॉनिक मोटर से, तो जो पानी का फ्लड बहुत ज़्यादा आ गया ये मोटर खोलते खोलते भुल गए, यानी सॉरी खोलियाँ तो खुले नहीं अड़ गए। नवा नवा प्रोजेक्ट तैनूं पता 3 साल इतने काम चलता रहा, मैं तुम्हें दिखाता हूँ सी। ये फिर मैनुअली दोबारा इन्होंने खोले, गोरे ने उदो मैनुअल बनाए से भी बंदे उत्ते चढ़ते सी, मशीन जी हाथ ना घुमाते तो दरे खुल जाते। इन्होंने कहा भी कंप्यूटराइज कर देवो, उतों अंदरों भी बैठे बटन मंडिया तो जनाब मशीनों ने खोल लिया। इन्होंने हूँ क्रेना चुक चुक के खोले, कंप्यूटर साहब हूँ जवाब दे गए, उ गोरा साहब वाला निजाम फिर काम आया इन्होंने। वाह गोरा वाह, सलाम हो गया गोरा साहब। पानी भाई जी तुन तना के चल रहा जी, वो सारे दरे फुल खोले ने, पूरा तुन तना के चल रहा। असी तो तकरीबन 8-10 साल बाद ही देखा दरिया इन्ना पानी, नहीं तो दरे बंद किए होंगे, सुक मसुका हों, धूड़ उड़ती होंगी, रेत उड़ती होंगी इस दरिया की। आया जी प्यारा हासलपुर, प्यारा हासलपुर। अगे इतने सरकारी गड्डी सी कोई, तो मुंडे वैगन जी सी टाइप से कोई, या पिकअप जहा टाइप जो होंगे, तो मुंडे पिछों की कभी हाथ देन, कभी अगे कभी पिछे, कभी हारन, पता नहीं सीट तो बैठे मेरे वाल देखे हसी जाते हाथ दे दे के। मैं क्या चंगा जी सलाम अलैकुम जी, मैं हाथ हिलाता, मैं हैलो हैलो भाईजान हैलो इदा कर दिता, ठीक नहीं कड़ा समझ आई भाई, हो सकता जानने वाले हो सकता किसी बंद होर तो भुले फिरते हो, हैलो हैलो कर दिता मैं। इदा का सीन मेरे बहुत अजक हो रहे, और जिन्होंने मैं मिलता वा कहना तुम तो टिकटॉक से छाए पाए हो, मैं भी टिकटॉक से तो मेरी वीडियो वेंदा कोई नहीं, तो छा मैं कहते ना गया भी। लो जी 15 किलोमीटर करके तो चौरी को घर पहुंचे, अगों पता लगा भी चौरी तो इतने है ही नहीं, तो चौरी चला गया शहर। हालांकि मैं शहर गड्डी खड़ी देखी भी सही सिटी मोटर वाले की, मैनू लगा भी है चौरी वाली है, पर मैं फिर एवं लगती जी करके तो लो जी इतने अजीम भाई को पहुंच गया। इतने मैं देखनी सी आल्टो, लो वापस भाई जी सूरज मेरे सामने है, इधरों नजर तेन कोई शहर नहीं होनी, घूम के फिर भाई जी पिंड आ गए हैं, इतों हूँ फिर निकलूँगा मैं वापस, तो धंधा सिर्फ यही सी भी गड्डी देखनी सी आल्टो देख ली मैं,
ਮੈਂ ਨਾ ਆਲਟੋ ਹੁਣ ਲਊ ਸੀਗਾ ਯਾਰ, ਪੈਟਰੋਲ ਪਟਰੋਲ ਵੀ ਗਾਂ ਕਹਿੰਦੇ ਮਹਿੰਗੇ ਹੋਏ ਆ ਅਤੇ ਬਾਕੀ ਨਿਜ਼ਾਮ ਸਾਰਾ ਇੱਦਾਂ ਹੀ ਹੈ, ਅਤੇ ਮੈਂ ਕਿਹਾ ਵੀ ਆਲਟੋ ਲੈ ਲਈਏ ਚੁੱਕ ਕਰਕੇ। ਉਹ ਇਸ ਚੱਕਰ 'ਚ ਆਇਆ ਸੀਗਾ, ਥੋੜ੍ਹੀ ਜਿਹੀ ਚੱਲੀ ਸੀ, ਮਾਡਲ ਲਿਖੀ ਸੀ ਪਰ ਗੱਡੀ ਨਵੀਂ ਸੀ। ਪੈਸੇ ਉਹਨਾਂ ਨੇ ਮੰਗੇ ਆ ਉਹਦੇ ਤਕਰੀਬਨ ਸਮਝ ਲਓ ਵੀ 26.5 ਜ਼ੀਰੋ ਮੀਟਰ ਕਾਰ ਸੀ। ਨਿਜ਼ਾਮ ਚਲਾਈ ਖੜਾ ਆ ਦਬੰਗ ਬੰਦਿਆਂ ਦੇ ਵੀ ਦਬੰਗ ਚੋਰੀ ਦਾ ਦਬੰਗ ਦਾ ਕਾਲੀ ਸ਼ਾਹ ਮਾਸ਼ਾਅੱਲਾ ਮੱਕੀ ਹੈ ਤੇਰੀ, ਤਗੜੀ ਮੱਕੀ ਨਸਲੀ ਹੈ, ਅੱਲਾ ਖੈਰ ਕਰੇਗਾ ਇਨਸ਼ਾਅੱਲਾ। ਛਜਰੇ ਤੇ ਆ ਗਏ, ਪਟਾਸ਼ ਪਾਤੀ 10-10 ਲੀਟਰ ਪਾਤੀ ਪਈ ਆ ਸਰ। 10-10 ਲੀਟਰ ਲਿਕੁਇਡ ਸੀ? ਹਾਂਜੀ, ਡਰਮ ਲਿਆ ਸੀ ਭਾਈ, ਡਰਮ ਪੂਰਾ। ਅੱਛਾ, ਤੇ ਉਹ ਜ਼ਿੰਕ ਤਾਂ ਤੁਸੀਂ ਆਪ ਬਣਾਈ ਸੀ, ਮੈਨੂੰ ਕਹਿਣ ਇੱਕ ਆਉਣੀ ਸੀ, ਉਹ ਪਤਾ ਨਹੀਂ ਕਿੱਧਰ ਚਲ ਗਈ। ਟਰੈਕਟਰ ਬਹੁਤ ਚੰਗਾ ਆ, ਉਹ ਤਾਂ ਜ਼ੋਰ ਹੀ ਬਹੁਤ ਲਾਉਂਦਾ, ਗੁੱਸਾ ਖਾ ਜਾਂਦਾ ਬਹੁਤ ਕੋਈ ਕਬੜੀਲ ਟਰੈਕਟਰ ਆ, ਟਰੈਕਟਰ ਦਬੰਗ ਆ ਨਾ, ਲਾਉਣ ਜਦੋਂ ਕਿਸਾਨੀ ਬੜਾ ਦੌਰ ਮਾਰਦਾ ਟਰੈਕਟਰ। ਜਿਹੜੀ ਚੀਜ਼ ਤੁਹਾਡੇ ਕੋਲ ਆ ਨਾ, ਉਹ ਚੀਜ਼ ਹੈ ਹੀ ਐਂਡ ਚੀਜ਼ ਆ, ਬਾਕੀਆਂ ਦਾ ਪਤਾ ਕੋਈ ਨੀ, ਬਾਕੀ ਵੀ ਬੜੇ ਤਗੜੇ ਆ। ਦਬੰਗਾਂ ਦਾ ਆਪਾਂ ਨੂੰ ਨਹੀਂ ਪਤਾ। ਹਾਂ, ਇਹ ਤਾਂ ਦਬੰਗ ਬਹੁਤ ਤਗੜਾ ਹੈ, ਇਹ ਤਾਂ ਬਹੁਤ ਕੋਈ ਬ੍ਰਾਂਡਡ ਚੀਜ਼ ਆ। ਚੋਰ ਇਹ ਵੀ ਤੁਹਾਨੂੰ ਰੌਲਾ ਪੈਂਦਾ ਇਹਦਾ? ਹਾਂ, ਇਹ ਬੜਾ ਰੌਲਾ ਹੁੰਦਾ ਉਸੇ ਟਾਈਮ। ਅੱਛਾ ਜੀ, ਜੀ ਆਪਣਾ ਮਾੜੀ ਵਾਲਾ ਰਕਬੇ ਤੇ ਪਹੁੰਚ ਗਏ ਫਾਰਮ ਤੇ ਅਸੀਂ। ਫਾਰਮ ਜਦੋਂ ਮੈਂ ਨਾ ਨਾ ਆਪਣਾ ਫਾਰਮ ਫਾਰਮ ਚੋਰੀ ਹੁੰਦੇ ਚੋਰੀ ਆਪਣਾ ਇੱਥੇ ਕੀ ਫਸਿਆ ਰਿਹਾ ਜੀ? ਕੁੜੀਆਂ ਨੂੰ ਤੇਲ ਸ਼ੇਰ ਹੀ ਬਾਈ ਦੇ ਰਹਿਣਾ, ਕਿਆ ਬਾਤ ਹੈ ਜੀ। ਇਹ ਡਿਸਕ ਆਈ ਹੈ ਜੀ ਨਵੀਂ, ਸਈਦ ਜ਼ਰਾਈ ਇੰਡਸਟਰੀ ਉਗਾੜਾ ਤੋਂ। ਭਾਈ ਡਿਸਕਾਂ ਬੜੀਆਂ ਪਸੰਦ ਆ ਮਾਸ਼ਾਅੱਲਾ ਜੀ, ਕਿਹੜੀਆਂ? ਹਾਂ, ਕਮਾਲ ਕਮਾਲ। ਅੱਛਾ ਜੀ, ਨਿਊ ਲੈਣ ਦੇ ਮਗਰ ਡਿਸਕਾਂ ਦੀ ਟੈਸਟਿੰਗ ਕਰਨ ਲੱਗੇ ਹਾਂ, ਇੱਕ ਉਹਨਾਂ ਦਾ ਮੈਂ ਰਿਵਿਊ ਕੀਤਾ ਹੈ, ਟਰੈਕਟਰ ਜ਼ੂਮ ਦੇ ਉੱਤੇ ਸ਼ੇਅਰ ਕਰਾਂਗਾ, ਇਸ ਵਲੌਗ ਦੇ ਥੱਲੇ ਉਹਦਾ ਲਿੰਕ ਵੀ ਪਾ ਦਿਆਂਗਾ। ਅਤੇ ਜੇ ਵੀਡੀਓ ਇਹ ਵਾਲੀ ਲੇਟ ਹੋਈ ਤਾਂ ਫਿਰ ਲਿੰਕ ਸ਼ਾਇਦ ਨਾ ਆਵੇ, ਲੇਕਿਨ ਬਾਅਦ ਵਿੱਚ ਆ ਜਾਏਗਾ, ਡਿਸਕ੍ਰਿਪਸ਼ਨ 'ਚ ਲਿੰਕ ਹੋਏਗਾ। ਇੱਕ ਇਹਦੀ ਟੈਸਟਿੰਗ ਦੀ ਵੀਡੀਓ ਅਲੱਗ ਤੋਂ ਬਣਾਉਣ ਲੱਗੇ ਹਾਂ, ਨਿਊ ਲੈਣ ਦਬੰਗ ਟਰੈਕਟਰ ਹੈ ਇਹਦੇ ਮਗਰ, ਉਹੀ ਡਿਸਕਾਂ ਪਾ ਕੇ ਜ਼ਰਾ ਬਿਹਤਰੀਨ ਕਰਕੇ ਖੋਲ੍ਹ ਕੇ ਚਲਾਉਂਦੇ। ਇੱਥੇ ਜਗ੍ਹਾ ਇੱਕ ਪਲਾਟ ਲੱਭਿਆ ਆ, ਕਿਉਂਕਿ ਝੋਨੇ ਦੀ ਕਟਾਈ ਤੋਂ ਬਾਅਦ ਬਾਕੀ ਪਲਾਟ ਦੀ ਰੋਣੀ ਹੋ ਗਈ ਆ, ਬਾਕੀ ਜਿਹੜੇ ਪਲਾਟ ਰਹਿੰਦੇ ਨੇ ਖੜੋਤੇ ਇਹਨਾਂ 'ਚ ਪਾਣੀ ਪੈ ਗਿਆ, ਅਤੇ ਰੇਤਲਾ ਜਿਹਾ ਟਾਈਪ ਰਕਬੇ ਨੇ, ਅਤੇ ਇੱਥੇ ਖਾਲੇ ਟੁੱਟ ਜਾਂਦੇ ਨੇ ਅਤੇ ਫਿਰ ਉਹ ਲੀਕੇਜ ਹੋ ਜਾਂਦੀ ਹੈ।
ਸੋ ਇਹਦੀ ਟੈਸਟਿੰਗ ਕਰਾਂਗਾ ਅਤੇ ਉਹਦੀ ਵੀਡੀਓ ਵੀ ਤੁਹਾਨੂੰ ਅਲੱਗ ਤੋਂ ਟਰੈਕਟਰ ਜ਼ੂਨ 'ਤੇ ਦਿਆਂਗਾ ਜਿਹੜਾ ਆਪਣਾ ਅਸਲ ਪਲੇਟਫਾਰਮ ਟਰੈਕਟਰ ਦਾ ਹੈ। ਅਸੀਂ ਇਸ ਵਕਤ ਮੌਜੂਦ ਹਾਂ ਫਾਰਮ 'ਤੇ, ਇਹ ਇੱਥੇ ਇਹਨਾਂ ਕੋਲ ਠੇਕਾ ਆ ਭਾਈ ਹੋਣਾ ਕੋਲ, ਅਤੇ ਇਸ ਇਲਾਕੇ 'ਚ ਆਪਾਂ ਵਧੇ ਹਾਂ। ਆ ਜਾ ਜੀ, ਆ ਜੀ, ਆ ਸਾਈਂ ਜੀ, ਆ ਸੂਰਜ ਡੁੱਬ ਗਿਆ ਜੀ, ਅਤੇ ਮੇਰੀ ਹੋਂਡਾ ਸਿਟੀ ਜਿਹੜੀ ਹੈ ਉਹਦੇ ਕੁਛ ਸਲਫ ਦਾ ਮਸਲਾ ਆ, ਬਜਾਏ ਇਸਦੇ ਕਿ ਕੋਈ ਤੰਗੀ ਹੋਵੇ ਬਹੁਤੀ ਮੈਨੂੰ ਸ਼ਾਮ ਪੈ ਜਾਵੇ, ਕਿਉਂ ਉਹਦੀ ਫਿਰ ਤਾਰ ਮੈਨੂੰ ਲਾਉਣੀ ਪਈ ਸੀਗੀ, ਮਸਲਾ ਹੋ ਗਿਆ ਸੀ ਇੱਥੇ ਆ ਕੇ। ਫਿਰ ਉਹ ਬਿਹਤਰ ਆ ਕਿ ਮੈਂ ਦਿਨ ਖੜੇ ਖੜੇ ਵੀ ਇੱਥੋਂ, ਦਿਨ ਤਾਂ ਖੜੇ ਖੈਰ ਮੈਂ ਨਹੀਂ ਹੁਣ ਪਹੁੰਚ ਸਕਣਾ ਕਿਉਂਕਿ ਸ਼ਾਮ ਪੈ ਗਈ ਆ, ਲੇਕਿਨ ਫਿਰ ਵੀ ਲੋ ਚੰਗੀ ਹੁੰਦੀ ਹੈ। ਡਿਸਕਾਂ ਦੀ ਟੈਸਟਿੰਗ ਕੀਤੀ ਹੈ, ਟਰੈਕਟਰ ਬਹੁਤ ਕਮਾਲ ਹੈ, ਵਾਲਾ ਦਬੰਗ, ਬਾਕੀ ਦਬੰਗ ਤਾਂ ਜੋ ਹੈ ਹੈ, ਇਹ ਬਹੁਤ ਐਂਡ ਚੀਜ਼ ਆ। ਇਹ ਮੋਟਰ ਬੈਲਟ ਵਾਲੀ ਚੱਲ ਰਹੀ ਹੈ ਤਾਂ ਗੜੱਪ ਗੜੱਪ ਚੱਲ ਸਿਸਟਮ ਚੱਲਿਆ ਖੜਾ। ਅੱਛਾ, ਵਾਪਸ ਪਹੁੰਚੇ ਹਾਂ ਹਸਨਪੁਰ, ਇੱਥੇ ਇੱਕ ਟਰੈਕਟਰ ਖੜੋਤਾ ਸੀ, ਮੈਂ ਇਹ ਲੱਗਾ ਦੇਖਣ, 640 ਆ ਅਤੇ 22 ਲੱਖ ਰੁਪਇਆ ਡਿਮਾਂਡ ਆ ਸ਼ੋਰੂਮ 'ਤੇ। ਬੰਪਰ ਛੱਤ ਲੱਗੀ ਹੋਈ ਆ, ਚੌਕੜਾ ਜ਼ੀਰੋ ਚੜਿਆ ਹੋਇਆ, ਦਸ ਮਾਡਲ ਆ, 22 ਲੱਖ ਰੁਪਏ ਦੀ ਡਿਮਾਂਡ ਆ, 10 ਮਾਡਲ ਆ, ਚੌਕੜਾ ਜ਼ੀਰੋ, ਇੰਜਨ ਗੇਅਰ ਇਸੇ ਦਾ ਕਹਿੰਦੇ ਚੰਗਾ ਆ। ਸੂਰਜ ਗਰੂਪ ਹਾਸਲਪੁਰ ਫੈਸਲ ਸ਼ੋਰੂਮ 'ਤੇ, ਇੱਥੇ ਜਿੱਥੇ ਆਟੋ ਦੇਖੀਏ, ਚਲੋ ਜੀ ਛੁੱਸਾ ਲੈ ਵੀ ਦੋਸਤੋ, ਹੁਣ ਨਿਕਲੇ ਹਾਂ ਵਾਪਸ ਘਰਾਂ ਨੂੰ। ਜੀ ਅੱਲਾ ਰੱਖੇ ਖੈਰ ਹੈ ਜੀ, ਹੁਣ ਵਾਪਸੀ, ਜਿੱਦਾਂ ਕਿ ਤੁਹਾਨੂੰ ਅੱਗੇ ਦੱਸਿਆ ਹਨੇਰਾ ਬਹੁਤ ਹੋ ਗਿਆ ਅਤੇ ਹਾਂ, ਅਤੇ ਰਸ਼ ਬੜਾ ਆ ਅੱਜ, ਬੜਾ ਰਸ਼ ਹੈ, ਮੈਨੂੰ ਲੱਗਦਾ ਰਸ਼ ਦੀ ਸੂਰਤ ਹਾਲ ਇੱਦਾਂ ਹੀ ਹੁੰਦੀ ਹੈ ਇਸ ਟਾਈਮ, ਦੁਕਾਨਾਂ ਵਾਲੇ ਜੋਬਾਂ ਵਾਲੇ ਆਉਣ ਜਾਣ ਵਾਲਾ ਰਸ਼ ਬਹੁਤ ਵੱਧ ਜਾਂਦਾ ਰੋਡ ਦੇ ਉੱਤੇ, ਸਫ਼ਰ ਦਾ ਸਹੀ ਟਾਈਮ ਨਹੀਂ ਹੈ ਇਸ ਟਾਈਮ, ਜ਼ਰਾ ਅਹਤਿਆਤ ਹੀ ਵਰਤਣੀ ਬਿਹਤਰ ਰਹਿੰਦੀ ਹੈ, ਬਾਕੀ ਅੱਲਾ ਦੇ ਹਵਾਲੇ। ਇਹ ਪੁਰਾਣੇ ਹਾਸਲਪੁਰ ਪਹੁੰਚ ਗਈਆਂ ਅਤੇ ਹਜੇ ਤੱਕ ਰਸ਼ ਨਹੀਂ ਟੁੱਟਿਆ, 20-25 ਦੀ ਸਪੀਡ ਤੋਂ ਉੱਤੇ ਨਹੀਂ ਜਾਂਦੀ, ਕਿਤੇ ਕਿਤੇ ਤਾਂ 10 ਦੇ ਉੱਤੇ ਆ ਜਾਂਦੇ ਅਤੇ ਕਿਤੇ ਕਿਤੇ ਉਂਝ ਹੀ ਖੜੋ ਜਾਂਦੇ ਹਾਂ, ਇੰਨਾ ਰਸ਼ ਅਤੇ ਇੰਨੀ ਦੁਨੀਆ ਹੋ ਗਈ ਹੈ। ਲਓ ਜੀ, ਇਹਦਾ ਫਿਊਲ ਦਾ ਟਾਈਮ ਹੋ ਗਿਆ ਸੀ ਬਰੇਨ ਦਾ, ਉਹ ਇੱਥੋਂ ਭਰਾਇਆ। ਅੱਜ ਇੰਡੀਆ ਪਾਕਿਸਤਾਨ ਦਾ ਮੈਚ ਹੈ ਅਤੇ ਕਾਕਾ ਸਾਹਿਬ, ਅੱਛਾ ਜੀ, ਉਹ ਕੀ ਬਣੇਗਾ ਫਿਰ, ਬਾਰਿਸ਼ ਰੁਕੀ ਹੈ।